कुछ सेहत कामयाब नहीं मेरे मित्रों, कुछ सेहत की खराबी के करके अज शेरा ठठे वाला वीर खेड कबड्डी का बड़ा बुलारा मेरे जिदे फोन कॉल के उत्ते अज असी संगतां की हाजरी भर रहे हैं। एक पासे माता भागो कबड्डी क्लब ते दूए पासे हरियाणा जगतपुर जटां की टीम है, माता भागो कबड्डी क्लब जगतपुर जटा वर्सज हरियाणा। वधिया मैच खेड़ दे मैदान दे विच खेडिया जाएगा। हरियाणे की टीम एक पासे ते पंजाब की टीम दूजे पासे, एक पासे हरियाणा दूजे पासे पंजाब। कहिंदे हरियाणा ते पंजाब एक सीगा, सन 1966 की वंड दे विच हरियाणा साढ़े तो अलग हो गया। अज भी उही बल्लां उही गल्लां, क्योंकि पंजाब ते हरियाणा दोवां दे मसले चंडीगढ़ आ के निपटदे आ। राजधानी एक है, पंजाब वर्सिज हरियाणा। ये जड़िया टीम दोवें कबड्डी खेल के गई तलवाड़े की अपने तुगलवाल टीम कैप्टन आ पैसे ले जाए। वाहगुरु जी का खालसा वाहगुरु जी फतेह। हाँ, दोवें टीम जड़िया टीम का मैच होया खेड ग्राउंड खेडिया वो अपने आराम ले जाए। हुण जिहड़ा मैच होगा पंजाब ते हरियाणे का कि लत्तां रह गईआं पाकिस्तान ते सिर दे उत्ते हरियाणे नूं, नक्शे उत्ते वेख रो पिया मैं पंजाब पराणे नूं, नक्शे उत्ते वेख रो पिया मैं पंजाब पराणे नूं। क्योंकि पंजाब ते हरियाणे दी राजधानी एक है, इत्थों दा पहरावा एक है, खाना पीना एक है, सिर्फ ते सिर्फ कुछ क परसेंट बोली दा ही फर्क है। ते हरियाणा ते पंजाब अज बाबा मिट साहब जी दी याद दे विच बड़ा खेड मेला माड़ी बुच्चियां दी धरती दे उत्ते करवाया जा रहा है। ते मेरे वीरो मालवा टीवी दे जरिए कुल दुनिया दे विच यूट्यूब दे उत्ते एक खेड मेला दिखाया जा रहा है, जिथे खेड कबड्डी दे मैच उत्थे पहलवान भी पुज गए है, पहलवानां दी कुश्ती भी होवेगी। एक पासे हरियाणा ते एक पासे पंजाब, आया मित्रा ठठे वालिया। हो पंजाब ते हरियाणे दा मैच भी हुण जल्दी दे नाल शुरू होवे, क्योंकि इंतजार मनजीत इंतजार करदी है संगत कि जल्दी दे नाल मैच जिहड़ा खेड ग्राउंड दे विच शुरू होवेगा। मनजीत खजाला बड़े लंबे समय तो पंजाबी मां बोली की सेवा करता आ रहा वीर, यह रोजी रोटी की खातर यह विदेश चला गया सीगा, पर बड़े लंबे समय बाद प्रधान जी फिर तुहाडियां ग्राउंडां दे विच आया। यह मुंडा पहला भी माड़ी पनवादे माड़ी पिंड दे विच बड़ा खेड मेला बोल के जांदा रहा साडा वीर, यह माड़ी बुच्चियां दे खेड मेले तो चंगी तरह वाकफ है साडा भरा। हुण मैच जिहड़ा आपां जल्दी दे नाल शुरू कर दांगे। अनु राणी हरियाणे की टीम लाल किटां दे विच, हरियाणे की टीम साढ़े तो खब्बे पासे, अरे खब्बे पासे टीम हरियाणा ते सज्जे पासे पंजाब है। जित कबड्डी की होनी चाहिए है, जित इंसानियत की होनी चाहिए है, जित खेडा की होनी चाहिए है, जित प्यार की होनी चाहिए है। पंजाब जिते चाहे हरियाणा, जित कबड्डी की होनी चाहिए है, कबड्डी की जित होनी चाहिए है मेरे मित्रों। क्योंकि खेड कबड्डी सानू जोर सिखाउंदी है, सानू मिल वरत के रहना सिखाउंदी है, क्योंकि खेड कबड्डी नू 18वीं सदी का महान जरनैल हरी सिंह नलुए ने खेडे आलमी कबड्डी का इतिहास दसदा है कि जदों पंजाब हरे मेरे मित्रों काबुल कंधार तक पंजाब दे झंडे सी, ठीक है जी, रियायती खेडां वाले खिडारियों नूं बेनती है कि माइक ते आ के किसी तरह की अनाउंसमेंट नहीं की जाएगी, क्योंकि रियायती खेडां बिल्कुल बंद ने। प्रबंधक कमेटी के कोलों पहला परमिशन लैके फिर खिडारी जिहड़े रियायती खेड वाले मैदान दे विच आके कमेंटर दे कोल आउण। आया मित्रा शेरिया, दोबारा बार बार बेनती कि रियायती खेडां प्रबंधक कमेटी तो बिना
ਬਿਨਾ ਆ ਗਿਆ ਕੁਛ ਨਹੀਂ ਹੋਵੇਗਾ ਜਿਵੇਂ ਐ ਕਹਿ ਦਈਏ ਪੱਤਾ ਨਹੀਂ ਹਿਲਦਾ ਪਰ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਪਵੇਗਾ ਆਓ ਸਾਹਮਣੇ ਪਹਿਲੀ ਕਬੱਡੀ ਕਿਤੇ ਰਾਜੂ ਨੇ ਪਾਈ ਆ ਆਓ ਸਾਹਮਣੇ ਜਗਤਪੁਰ ਜੱਟਾਂ ਮੈਡਮ ਜਸਕਰਨ ਕੌਰ ਲਾਡੀ ਕੋ ਕੋਚਿੰਗ ਲੈਂਦੀ ਆ ਤੇ ਆਓ ਸਾਹਮਣੇ ਕਹਿੰਦੇ ਰਾਜੂ ਕਬੱਡੀ ਪਾ ਕੇ ਜਿਹਦਾ ਮੁੰਡਿਆਂ ਵਰਗਾ ਅੰਦਾਜ਼ ਤੇ ਮੁੰਡਿਆਂ ਵਰਗਾ ਸਟਾਈਲ ਮੁੰਡਿਆਂ ਵਾਂਗ ਜੀਦਾਰੀ ਦੇ ਨਾਲ ਕਬੱਡੀ ਪਾਉਂਦੀ ਆ ਸਿਮਰਨ ਦੀ ਕਬੱਡੀ ਹੈ ਦੋ ਨੰਬਰ ਦੀ ਕਿੱਟ ਦੇ ਵਿੱਚ ਮਟਿਆਰ ਨੇ ਪਾ ਦਿੱਤੀ ਆ ਕਬੱਡੀ ਕਿਉਂਕਿ ਖੇਡ ਕਬੱਡੀ ਦੇ ਵਿੱਚ ਧੀਆਂ ਦਾ ਵੀ ਨਾਮ ਹੈ ਕਿ ਸਾਇੰਸ ਦੀ ਬੁਲੰਦੀ ਜਦੋਂ ਅੰਬਰਾਂ ਨੂੰ ਛੂ ਗਈ ਸਾਰੇ ਜੱਗ ਵਿੱਚ ਇਹ ਗੱਲ ਸਿੱਧ ਹੋ ਗਈ ਮਿਰਜੇ ਦੇ ਇਸ਼ਾਰਾ ਪੀਲੂ ਕਵਰਾਂ 'ਚ ਸੁੱਤਿਆ ਉਹ ਕੁੜੀਆਂ ਦੀ ਕਿਸੇ ਗੱਲੋਂ ਖੋਟੀ ਮੱਤ ਨਹੀਂ ਸਮੇਂ ਦਿਓ ਲੋਕੋ ਕਹਿ ਦਿਓ ਜ਼ਮਾਨੇ ਨੂੰ ਪੁੱਤਾਂ ਨਾਲੋਂ ਧੀਆਂ ਕਿਸੇ ਗੱਲੋਂ ਘੱਟ ਨਹੀਂ ਉਹ ਪੁੱਤਾਂ ਨਾਲੋਂ ਧੀਆਂ ਕਿਸੇ ਗੱਲੋਂ ਘੱਟ ਨਹੀਂ ਹਰਿਆਣੇ ਵਾਲੇ ਦੀ ਕਬੱਡੀ ਹੈ ਕਬੱਡੀ ਪਾ ਦਿੱਤੀ ਆ ਮਟਿਆਰ ਨੇ ਕਦੀ ਧੀਆਂ ਨੇ ਪਾਈ ਸੀ ਤੇ ਅੱਜ ਖੇਡਦੀਆਂ ਹੈ ਕਿ ਕਿੱਕਲੀ ਕਲੀਰ ਦੀ ਪੱਗ ਮੇਰੀ ਦੁਪੱਟਾ ਮੇਰੇ ਭਾਈ ਦਾ ਠੇਡੇ ਮੂੰਹ ਜਵਾਈ ਦਾ ਪਰ ਇੱਥੇ ਕਬੱਡੀ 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 ਹੋ ਰਹੀ ਹੈ ਤੇ ਨੰਬਰ ਹਰਿਆਣੇ ਦਾ ਹੋ ਗਿਆ ਹੋ ਪੰਜਾਬ ਦੀ ਟੀਮ ਵੱਲੋਂ ਕਹਿੰਦੇ ਫਿਰ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਪੰਜਾਬ ਤੇ ਹਰਿਆਣਾ ਉਹ ਸਾਹਮਣੇ ਪੰਜਾਬ ਵੱਲੋਂ ਕਬੱਡੀ ਹੈ ਕਿ ਚਾਰ ਦਿਨ ਮੌਜਾਂ ਮਾਣ ਕੇ ਉਹ ਲਾ ਕੇ ਸੁੱਖਾਂ ਦੇ ਸਮੁੰਦਰਾਂ ਚ ਤਾਰੀ ਨੀ ਆਲੇ ਮਾਏ ਸਾਮ ਕੁੰਜੀਆਂ ਉਹ ਧੀਆਂ ਛੱਡ ਚੱਲੀਆਂ ਸਰਦਾਰੀ ਨੀ ਆਲੇ ਮਾਏ ਸਾਮ ਕੁੰਜੀਆਂ ਧੀਆਂ ਛੱਡ ਚੱਲੀਆਂ ਸਰਦਾਰੀ ਪਰ ਪੁਆਇੰਟ ਪੁਆਇੰਟ ਕਿੱਧਰਲੇ ਪਾਸੇ ਗੋ ਸਾਹਿਬ ਪੁਆਇੰਟ ਜਾਫੀ ਦਾ ਕਹਿੰਦੇ ਪੁਆਇੰਟ ਹਰਿਆਣੇ ਦੇ ਖਾਤੇ ਵਿੱਚ ਜੁੜ ਗਿਆ ਆਓ ਸਾਹਮਣੇ ਰਾਜੂ ਫਿਰ ਕਬੱਡੀ ਪਾਉਂਦੀ ਹੈ ਆਓ ਸਾਹਮਣੇ ਰਾਜੂ ਨੇ ਫਿਰ ਕਬੱਡੀ ਪਾ ਦਿੱਤੀ ਆਓ ਹਰਿਆਣੇ ਵੱਲੋਂ ਧਰਤੀ ਮਾਂ ਨੂੰ ਟੇਕ ਮੱਥਾ ਉਹ ਪੜ ਤੇ ਥਾਪੀ ਮਾਰੀ ਹੈ ਖੇਡ ਮੈਦਾਨ ਦੇ ਵਿੱਚ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਉਹ ਥਾਪੀ ਦੱਸਦੀ ਆ ਕਿ ਆਹ ਕੁੜੀ ਖੇਡ ਮੈਦਾਨਾਂ ਦੇ ਵਿੱਚ ਮੁੰਡਿਆਂ ਨਾਲੋਂ ਘੱਟ ਨਹੀਂ ਉਹ ਸਾਹਮਣੇ ਕਹਿੰਦੇ ਮੁਕਾਬਲਾ ਰਾਧਾ ਦੇ ਨਾਲ ਰਾਧਾ ਦਾ ਕਹਿੰਦੇ ਮੰਦਰਾਂਵਾਲ ਪਿੰਡ ਹੈ ਉਹ ਮੰਦਰਾਂਵਾਲ ਪਿੰਡ ਬਾਬਾ ਬੁੱਢਾ ਸਾਹਿਬ ਜੀ ਦੇ ਨਾਨਕੇ ਪਿੰਡ ਤੋਂ ਆਈ ਖਿਡਾਰਨ ਉਹ ਕਹਿੰਦੇ ਗਾਗੋ ਨੇ ਵੀ ਤਗੜੀ ਕਬੱਡੀ ਖੇਡੀ ਹੈ ਤੇ ਉਹ ਸਾਹਮਣੇ ਰਾਧਾ ਨੇ ਟਰਾਈ ਕੀਤੀ ਹੈ ਅਗਲਾ ਮੈਚ ਬਾਬਾ ਨਾਮਦੇਵ ਕਬੱਡੀ ਕਲੱਬ ਕਮਾਣ ਵਰਸਿਜ ਸ੍ਰੀ ਗੁਰੂ ਨਾਨਕ ਦੇਵ ਕਬੱਡੀ ਕਲੱਬ ਸ਼ਿਕਾਰ ਮਾਛੀਆਂ ਦੋਵੇਂ ਟੀਮਾਂ ਬਿਨਾਂ ਦੇਰੀ ਕੀਤਿਆਂ ਖੇਡ ਦੇ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ ਦੋ ਨੰਬਰ ਦੀ ਕਿੱਟ ਦੇ ਵਿੱਚ ਸਿਮਰਨ ਦੀ ਕਬੱਡੀ ਹੈ ਸਿਮਰਨ ਦੀ ਰੇਡ ਹੈ ਉਧਰ ਖੋਜਾਂ ਵਿੱਚ ਵੜ ਗਈ ਆ ਹਰਿਆਣੇ ਵਾਲੀ ਮੇਰੇ ਮਿੱਤਰੋ ਲੜਕੀਆਂ ਨੂੰ ਛੋਰੀ ਕਹਿੰਦੇ ਆ ਲੜਕੀਆਂ ਨੂੰ ਛੋਰਾ ਕਹਿੰਦੇ ਆ ਇਹ ਛੋਰੀ ਜੱਫਾ ਲਾਉਂਦੀ ਹੈ ਤੇ ਉਧਰ ਮੰਡਿਆਰ ਦੀ ਕਬੱਡੀ ਹੈ ਖੁੱਚਾਂ ਨੂੰ ਪੱਟ ਕੇ ਖਿੱਚ ਧੂ ਚੱਲਦੀ ਹੈ ਤੇ ਸਮੇਂ ਦੀ ਗੱਲ ਹੋ ਗਈ ਹੈ ਕਿ ਵਕਤ ਕਿਸੇ ਦੇ ਪਿਓ ਦਾ ਨਹੀਂ ਕੀ ਪਤਾ ਕਿਸ ਵੇਲੇ ਫਿਰ ਜਾਵੇ ਪਤਾ ਤੇ ਉਦੋਂ ਲੱਗਦਾ ਜਦੋਂ ਪੰਛੀ ਪਿੰਜਰੇ ਦੇ ਵਿੱਚ ਘਿਰ ਜਾਵੇ ਪਤਾ ਤੇ ਉਦੋਂ ਲੱਗਦਾ ਅਗਲੀ ਕਬੱਡੀ ਹਰਿਆਣੇ ਦੀ ਮਟਿਆਰ ਪੱਟ ਤੇ ਥਾਪੀ ਮਾਰ ਕੇ ਵੱਧ ਗਈ ਆ ਪੰਜਾਬ ਦੀਆਂ ਜਾਫੀਆਂ ਦੇ ਵੱਲ ਨੂੰ ਕੌਣ ਜੱਫਾ ਲਾਵੇਗੀ ਕਿਉਂਕਿ ਹਰਿਆਣੇ ਦੇ ਵਿੱਚ ਘਰ ਘਰ ਮੇਰੇ ਮਿੱਤਰੋ ਮਟਿਆਰਾਂ ਦੇ ਪਹਿਲਵਾਨੀ ਨੂੰ ਜਨਮ ਦੇ ਦਿੱਤਾ ਘਰ ਘਰ ਦੇ ਵਿੱਚ ਠੱਠਿਆਂ ਵਾਲਿਆ ਅੱਜ ਕੱਲ੍ਹ ਹਰਿਆਣੇ ਦੇ ਵਿੱਚ ਪਹਿਲਵਾਨੀ ਹੋ ਗਈ ਐਥਲੈਟਿਕ ਦੇ ਵਿੱਚ ਪਹਿਲਵਾਨੀ ਦੇ ਵਿੱਚ ਵੱਡਾ ਨਾਮ ਤੇ ਖੇਡ ਕਬੱਡੀ ਦੇ ਖੇਤਰ 'ਚ ਵੀ ਵੱਡਾ ਨਾਮ ਬੱਬੇ ਹਾਲੀ ਵਾਲਾ ਸੁੱਖ ਪਹੁੰਚ ਚੁੱਕਿਆ ਹੈ ਪੰਜਾਬ ਦਾ ਵੱਡਾ ਪਹਿਲਵਾਨ ਹੈ ਮੇਰੇ ਮਿੱਤਰੋ ਜਿੱਥੇ ਵੀ ਆਵਾਜ਼ ਸੁਣਦਾ ਹੈ ਸਾਡੇ ਵੀਰ ਜੀ ਕਹਿੰਦੇ ਆ ਕਿ ਸਾਡੇ ਨਾਲ ਸੰਪਰਕ ਕਰੇ ਸੁੱਖ ਬੱਬੇ ਹਾਲੀ ਤੇ ਠੱਠਿਆਂ ਵਾਲਾ ਗੱਲ ਕਰੇਗਾ ਜਿੱਥੇ ਅੱਜ ਕਬੱਡੀ ਉੱਥੇ ਅੱਜ ਵੱਡੀਆਂ ਕੁਸ਼ਤੀਆਂ ਹੋਣਗੀਆਂ ਵੱਡੇ ਮੱਲ ਭਿੜਨਗੇ ਵੱਡੇ ਵੱਡੇ ਮੱਲ ਭਿੜਨਗੇ ਉਹ ਸਾਹਮਣੇ ਕਬੱਡੀ ਕਹਿੰਦੇ ਹਰਿਆਣੇ ਵਾਲੀ ਨੇ ਪਾ ਦਿੱਤੀ ਆ ਕਿ ਦਾਦੀ ਮੇਰੀ ਮਾਂ ਮੇਰੀ ਲੜ ਉਹ ਕੱਲ ਪਰਸੋਂ ਦੀ ਲੜਨ ਲੱਗੀ ਨਹੀਂ ਤੂੰ ਪਹਿਲਾ ਪੱਥਰ ਦੂਜਾ ਪੱਥਰ ਜਮ ਜਮ ਪੱਥਰ ਧਰਨ ਲੱਗੀ ਫਿਰ ਦੋਵਾਂ ਨੇ ਇੱਕ ਵਿਉਂਤ ਬਣਾਈ ਤੇ ਮੈਂ ਸੁਣ ਸੁਣ ਗੱਲਾਂ ਡਰਨ ਲੱਗੀ ਪਦੌੜ ਵਾਲਿਆ ਜੱਗ ਜਨਣੀ ਅੱਜ ਜਨਮ ਤੋਂ ਪਹਿਲਾਂ ਮਰਨ ਲੱਗੀ ਪਦੌੜ ਵਾਲਿਆ ਜੱਗ ਜਨਣੀ ਅੱਜ ਜਨਮ ਤੋਂ ਪਹਿਲਾਂ ਮਰਨ ਲੱਗੀ ਉਹ ਸਾਹਮਣੇ ਵੇਖਿਆ ਕਿ ਤਰਸੇਮ ਸਾਡੇ ਭਰਾ ਦਾ ਮਾਲੇ ਬੈਰੀਗੇਟ ਵਾਲੇ ਦਾ ਸੁਰ ਸਿੰਘ ਵਾਲੇ ਦਾ ਲੱਗਿਆ ਹੋਇਆ ਬੈਰੀਗੇਟ ਹੈ ਉੱਧਰ ਮਾਲਾ ਟੈਂਟ ਹਾਊਸ ਸੇ ਨਗਰ ਤੋਂ ਹੈ ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ ਬੜੇ ਪਿਆਰੇ ਵੀਰ ਨੇ ਐਨ ਖੇਡ ਗਰਾਊਂਡ ਨੂੰ ਜਿਹੜਾ ਸ਼ਿੰਗਾਰਿਆ ਹੋਇਆ ਸਿਮਰਨ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਪੈਂਦੀ ਹੈ ਦੂਜੇ ਪਾਸੇ ਅਨੂ ਆਈ ਹੈ ਹਰਿਆਣੇ ਵਾਲੀ ਜਿਹਨੇ ਵਰਲਡ ਕੱਪ ਦੇ ਵਿੱਚੋਂ ਆਲਟੋ ਗੱਡੀ ਜਿੱਤੀ ਹੈ ਉਹ ਆਲਟੋ ਕਾਰ ਜਿੱਤੀ ਹੈ ਤੇ ਆਹ ਸਾਹਮਣੇ ਕਹਿੰਦੇ ਮੀਨੂ ਹੈ ਉਹ ਦਿੜਬੇ ਵਾਲੀ ਮੀਨੂ ਕੋਸ਼ਿਸ਼ ਕਰਦੀ ਪਰ ਪੁਆਇੰਟ ਰੇਡਰ ਦੇ ਖਾਤੇ
ਅੰਕ ਸਿਮਰਨ ਨੇ ਜੋੜ ਦਿੱਤਾ ਉਹ ਕਬੱਡੀ ਰਾਜੂ ਦੀ ਤੇ ਮੈਕ ਤੇ ਰਾਜੂ ਦੀ ਕਬੱਡੀ ਆ ਪੱਟ ਤੇ ਠੱਠਿਆਂ ਵਾਲਿਆ ਥਾਪੀ ਵੱਜ ਗਈ ਐ ਬਾਹਾਂ ਨੂੰ ਫਲਾਰ ਦਿੱਤਾ ਚਾਰ ਮਟਿਆਰਾਂ ਪੰਜਾਬ ਦੀਆਂ ਪੰਜ ਆਬਾਂ ਦੀ ਧਰਤੀ ਤੇ ਅੱਜ ਛੇਵਾਂ ਦਰਿਆ ਬਹਿ ਰਿਹਾ ਨਸ਼ਿਆਂ ਦਾ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਵੱਡੇ ਯਤਨ ਕੀਤੇ ਜਾ ਰਹੇ ਤੇ ਉੱਧਰ ਰੇਟਰ ਦੇ ਧਾਵੇ ਨੂੰ ਠੱਲ ਪਾਉਣ ਦਾ ਯਤਨ ਜਾਫੀ ਦੇ ਵੱਲੋਂ ਪਰ ਜਾਫੀ ਕਿਸੇ ਗੱਲੋਂ ਘੱਟ ਨਹੀਂ ਰੇਟਰ ਵੀ ਪੂਰੀ ਚੰਡੀ ਐ ਪੁਆਇੰਟ ਰੇਟਰ ਦਾ ਹੋ ਗਿਆ ਹਰਿਆਣੇ ਦੀ ਮਟਿਆਰ ਦਾ ਹੋ ਗਿਆ ਅਗਲੀ ਕਬੱਡੀ ਮਾਤਾ ਭਾਗੋ ਕਬੱਡੀ ਕਲੱਬ ਜਗਤਪੁਰ ਜੱਟਾਂ ਦੇ ਵੱਲੋਂ ਪੈ ਗਈ ਆ ਪੰਜਾਬ ਦੀ ਮਟਿਆਰ ਰੇਡ ਪਾਉਂਦੀ ਆ ਇੱਕ ਨੰਬਰ ਦੀ ਕਿੱਟ ਦੇ ਵਿੱਚ ਫਲਾਰੀਆਂ ਹੋਈਆਂ ਬਾਹਾਂ ਇੱਕ ਪਾਸੇ ਕੁਰਕਸ਼ੇਤਰ ਵਾਲੀ ਅਨੂ ਖੜੀ ਹੈ ਜਿਹਨੇ ਮੇਰੇ ਮਿੱਤਰੋ ਪੰਜਾਬ ਵਰਲਡ ਕੱਪ ਦੇ ਵਿੱਚ ਦੁਨੀਆ ਭਰ ਦਾ ਪਿਆਰ ਖੱਟਿਆ ਅਨੂ ਦਾ ਜੱਫਾ ਅਨੂ ਦਾ ਹੱਥ ਪੈ ਗਿਆ ਹੈ ਆ ਗਈ ਆ ਵੇਲਣੇ ਵਿੱਚ ਬਾਹ ਮੇਰੇ ਮਿੱਤਰੋ ਅਨੂ ਦਾ ਹੱਥ ਅਨੂ ਦੇ ਜੋੜ ਤੇ ਅਨੂ ਨੇ ਜੱਫਾ ਲਾ ਦਿੱਤਾ ਪੁਆਇੰਟ ਜਾਫੀ ਦਾ ਅਗਲੀ ਕਬੱਡੀ 11 ਨੰਬਰ ਦੀ ਕਿੱਟ ਦੇ ਵਿੱਚ ਪੰਜਾਬ ਦੀ ਮਟਿਆਰ ਕੇ ਪ੍ਰਤਿਭਾ ਦੇਵੀ ਪਟੇਲ ਬਣ ਕੇ ਵਿੱਚ ਸਿਆਸਤ ਦੇ ਆਉਣ ਧੀਆਂ ਰਾਣੀਆਂ ਜਹਾਜ਼ਾਂ ਵਿੱਚ ਬਹਿ ਕੇ ਅੰਬਰਾਂ ਦੇ ਬੱਲ ਨੂੰ ਹਵਾਵਾਂ ਦੇ ਵਿੱਚ ਅਡਾਰੀ ਲਾਉਣ ਧੀਆਂ ਰਾਣੀਆਂ ਅੰਤਰਿਕਸ਼ ਵਿੱਚ ਝੰਡਾ ਦੇਸ਼ ਵਾਲਾ ਕੱਢਦੀਆਂ ਕਿਸੇ ਗੱਲੋਂ ਘੱਟ ਨਾ ਕਹਾਉਣ ਧੀਆਂ ਰਾਣੀਆਂ ਕਦੇ ਮਾਤਾ ਭਾਗੋ ਰਾਣੀ ਝਾਂਸੀ ਵਾਲੀ ਬਣ ਕੇ ਜੂਝ ਕੇ ਵੀ ਜੰਗ ਚ ਵਿਖਾਉਣ ਧੀਆਂ ਰਾਣੀਆਂ ਖਜਾਲੇ ਮਨਜੀਤ ਸਿੰਘ ਆ ਕੇ ਮੈਦਾਨ ਵਿੱਚ ਰੇਡਾਂ ਨਾਲੇ ਪਾਉਣ ਜੱਫੇ ਲਾਉਣ ਧੀਆਂ ਰਾਣੀਆਂ ਰੇਡਾਂ ਨਾਲੇ ਪਾਉਣ ਜੱਫੇ ਲਾਉਣ ਧੀਆਂ ਰਾਣੀਆਂ ਮੇਰੇ ਮਿੱਤਰੋ ਮਾਲਵਾ ਟੀਵੀ ਦੇ ਕੈਮਰੇ ਵੀ ਫੋਕਸ ਨੇ ਪੂਰੀ ਦੁਨੀਆ ਭਰ ਦੇ ਵਿੱਚ ਅੱਜ ਦਾ ਖੇਡ ਮੇਲਾ ਤੱਕਿਆ ਜਾ ਰਿਹਾ ਹੈ ਅਗਲੀ ਕਬੱਡੀ ਪਾਦਦੀ ਹੈ ਪੰਜਾਬ ਪੰਜਾਬ ਦੀ ਮਟਿਆਰ ਨੇ ਸਿਮਰਨ ਨਾਮ ਹੈ ਕਿਹੜਾ ਜਾਫੀ ਯਤਨ ਕਰੇਗਾ ਤਿੰਨ ਨੰਬਰ ਦੀ ਕਿੱਟ ਦੇ ਵਿੱਚ ਹਰਿਆਣੇ ਦੀ ਮਟਿਆਰ ਬਾਹ ਨੂੰ ਫੜਦੀ ਹੈ ਬਾਹ ਨੂੰ ਫੜਦੀ ਹੈ ਗਿੱਧੇ ਵਿੱਚ ਗੇੜਾ ਦਿੰਦੀਆਂ ਦੇਖੀਆਂ ਮੇਰੇ ਮਿੱਤਰੋ ਕਬੱਡੀ ਦੇ ਮੈਦਾਨਾਂ ਦੇ ਵਿੱਚ ਵੀ ਗੇੜੀਆਂ ਦਿੰਦੀਆਂ ਹੈ ਪੁਆਇੰਟ ਜਲੇਡਰ ਦਾ ਹੋ ਗਿਆ ਮੇਰੇ ਮਿੱਤਰੋ ਅਗਲੀ ਕਬੱਡੀ ਹਰਿਆਣੇ ਦੀ ਮਟਿਆਰ ਅਗਲੀ ਕਬੱਡੀ ਪਾਉਂਦੀ ਹੈ ਕਿਉਂਕਿ ਹਰਿਆਣੇ ਦੇ ਵਿੱਚ ਜ਼ਿਆਦਾ ਬੁਆਏ ਕੱਟ ਰੱਖਦੇ ਆ ਸਿਰ ਤੋਂ ਬਾਲ ਕਟਿੰਗ ਕਰਦੇ ਆ ਪਹਿਲਵਾਨੀ ਦੇ ਵਿੱਚ ਵੱਡਾ ਨਾਮ ਹੈ ਹਰਿਆਣੇ ਦਾ ਅਗਲੀ ਕਬੱਡੀ ਹਰਿਆਣੇ ਦੀ ਮਟਿਆਰ ਦੇ ਵੱਲੋਂ ਪੈ ਗਈ ਹੈ ਫਲਾਰੀਆਂ ਹੋਈਆਂ ਬਾਹਾਂ ਅਗਲੇ ਮੈਚ ਦੇ ਲਈ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਣ ਵਰਸਿਜ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਸ਼ਿਕਾਰ ਮਾਛੀਆਂ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਸ਼ਿਕਾਰ ਮਾਛੀਆਂ ਵਰਸਿਜ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਣ ਜਿੱਥੇ ਵੀ ਸੁੱਖ ਬੱਬੇ ਹਾਲੀ ਵਾਲਾ ਸਾਡੀ ਆਵਾਜ਼ ਸੁਣਦਾ ਪੰਜਾਬ ਦਾ ਵੱਡਾ ਰੁਸਤਮ ਹੈ ਮੇਰੇ ਮਿੱਤਰੋ ਸਾਡੇ ਵੀਰ ਜੀ ਦੱਸਦੇ ਆ ਕਿ ਮੇਲੇ ਦੇ ਵਿੱਚ ਪਹੁੰਚ ਚੁੱਕਿਆ ਜਿੱਥੇ ਵੀ ਸੁੱਖ ਬੱਬੇ ਹਾਲੀ ਸਾਡੀ ਆਵਾਜ਼ ਨੂੰ ਸੁਣਦਾ ਹੈ ਪ੍ਰਬੰਧਕ ਕਮੇਟੀ ਦੇ ਵੀਰਾਂ ਦੇ ਨਾਲ ਸੰਪਰਕ ਕਰ ਲਏ ਇੱਧਰ ਰੇਡ ਪੰਜਾਬ ਦੀ ਮਟਿਆਰ ਦੀ ਤੇ ਗੱਲ ਕਰੇਗਾ ਮੇਰਾ ਵੀਰ ਲਓ ਸਾਹਮਣੇ ਆਰਤੀ ਆਰਤੀ ਕਬੱਡੀ ਪਾਰੀ ਮੇਰੇ ਮਿੱਤਰੋ ਖੇਡਦੇ ਮੈਦਾਨ ਵਿੱਚ ਲਓ ਸਾਹਮਣੇ ਆਰਤੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜਦੀ ਹੋਈ ਲਓ ਅਗਲੀ ਕਬੱਡੀ ਪਾਉਣ ਵਾਸਤੇ ਰਾਜੂ ਆ ਗਈ ਮੇਰੇ ਮਿੱਤਰੋ ਲਓ ਰਾਜੂ ਕਬੱਡੀ ਪਾਰੀ ਹੈ ਖੇਡਦੇ ਮੈਦਾਨ ਵਿੱਚ ਕਿ ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਮਾਂ ਬਾਪ ਦਾ ਨਾਮ ਚਮਕਾਉਣ ਕੁੜੀਆਂ ਹੋ ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨੀ ਢੋਲ ਵੱਜੇ ਤਾਂ ਭੰਗੜੇ ਪਾਉਣ ਕੁੜੀਆਂ ਪਰ ਮੱਖਣ ਬਰਾੜ ਦੀ ਮਾਲਣ ਗੱਲ ਇੱਕੋ ਕਿਤੇ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ ਐਨ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਏ ਦੋਨਾਂ ਟੀਮਾਂ ਦੇ ਦਰਮਿਆਨ ਸਿਮਰਨ ਆ ਗਈ ਹੈ ਕਬੱਡੀ ਪਾਉਣ ਵਾਸਤੇ ਲਓ ਸਿਮਰਨ ਦੀ ਕਬੱਡੀ ਉਧਰ ਸ਼ਮਸ਼ੇਰ ਸਿੰਘ ਟੱਟੇ ਵਾਲਾ ਸਾਡਾ ਵੀਰ ਪੁੱਜਾ ਕਬੱਡੀ ਕਮੈਂਟਰ ਵੀਰ ਦੀ ਥੋੜੀ ਸਿਹਤ ਠੀਕ ਨਹੀਂ ਹੈ ਉਸ ਭਰਾ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਸ਼ੇਰੇ ਠੱਠੇ ਵਾਲਾ ਸਾਡਾ ਵੀਰ ਲਓ ਇੱਕ ਪਾਸੇ ਕਹਿੰਦੇ ਆਰਤੀ ਲਓ ਸਿਮਰਨ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਪੰਜਾਬ ਦਾ ਨੰਬਰ ਹੋ ਗਿਆ ਮੇਰੇ ਅਗਲੀ ਕਬੱਡੀ ਹਰਿਆਣੇ ਦੀ ਮਟਿਆਰ ਨੇ ਪਾ ਦਿੱਤੀ ਹੈ ਮੇਰੇ ਮਿੱਤਰੋ ਅਗਲੀ ਰੇਡ ਹਰਿਆਣੇ ਦੀ ਮਟਿਆਰ ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲਦੀ ਹੈ ਕੌਣ ਜੱਫਾ ਭਰੇਗਾ ਕਿਉਂਕਿ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਜੇ ਜਹਾਜ਼ ਅਡਾ ਸਕਦੀਆਂ ਤੇ ਖੇਡ ਕਬੱਡੀ ਵੀ ਖੇਡ ਸਕਦੀਆਂ ਕਿਉਂਕਿ ਅੱਜ ਕੱਲ੍ਹ ਕੁੜੀਆਂ ਖੇਤੀ ਵੀ ਕਰਦੀਆਂ ਮੇਰੇ ਮਿੱਤਰੋ ਹਾਈ ਕੋਰਟਾਂ ਦੇ ਵਿੱਚ ਸੁਪਰੀਮ ਕੋਰਟਾਂ ਦੇ ਵਿੱਚ ਜੱਜ ਬਣ ਕੇ ਵਕੀਲ ਬਣ ਕੇ ਵੱਡੇ ਵੱਡੇ ਕੇਸ ਲੜਦੀਆਂ ਨੇ ਰੇਡ ਪੁਆਇੰਟ ਰੇਡਰ ਦਾ ਹੋ ਗਿਆ ਅਗਲੀ ਕਬੱਡੀ
ਪੰਜਾਬ ਦੇ ਵੱਲੋਂ ਪੈ ਗਈ ਆ ਮੇਰੇ ਮਿੱਤਰੋ, ਕਿਉਂਕਿ ਪੰਜਾਬ ਦੀ ਧਰਤੀ ਦੀਆਂ ਮਾਵਾਂ ਦਾ ਵੱਡਾ ਇਤਿਹਾਸ ਹੈ। ਮਾਤਾ ਗੁਜਰੀ ਵਰਗੀ ਮਾਂ ਦੁਨੀਆ ਦੇ ਦੁਨੀਆ ਭਰ ਦੇ ਵਿੱਚੋਂ ਨਹੀਂ ਲੱਭੇਗੀ, ਕਿਉਂਕਿ ਮਾਤਾ ਗੁਜਰੀ ਨੇ ਸਾਰਾ ਹੀ ਸਰਬੰਸ ਕੌਮ ਲਈ ਵਾਰ ਦਿੱਤਾ ਹੈ ਕਿ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ। ਇਹੋ ਜਿਹੀ ਘੜੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਦਿੱਤੇ ਪੋਤੇ, ਹੁਣ ਮੌਤ ਮੈਨੂੰ ਕਹਿੰਦੀ ਆ ਚੱਲ ਗੁਜਰੀ। ਸਤਾਹੀ ਲੋਕ ਮੈਨੂੰ ਗੁਜਰੀ ਆਖਦੇ ਨੇ, ਜਿਹੜੀ ਸਿਰ ਤੇ ਆਈ ਉਹ ਮੈਂ ਝੱਲ ਗੁਜਰੀ। ਤੇ ਉਧਰ ਅਨੂ ਨੇ ਜੱਫਾ ਲਾ ਦਿੱਤਾ ਹੈ, ਕੁਰਕਸ਼ੇਤਰ ਦੀ ਅਨੂ ਦਾ ਜੱਫਾ ਹੋ ਗਿਆ, ਹਰਿਆਣੇ ਦਾ ਨੰਬਰ ਹੋ ਗਿਆ। ਮੇਰੇ ਮਿੱਤਰੋ, ਅਗਲੀ ਕਬੱਡੀ ਹਰਿਆਣੇ ਦੇ ਵੱਲੋਂ ਪੈ ਗਈ ਹੈ, 16 ਨੰਬਰ ਦੀ ਕਿੱਟ ਦੇ ਵਿੱਚ। ਤੇ ਆ ਜਾ ਝਲਾੜੀ ਵਾਲਿਆ, ਲਓ ਸਾਹਮਣੇ ਨੀਰਜ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਨੀਰਜ, ਲਓ ਨੀਰਜ ਕਬੱਡੀ ਪਾ ਰਹੀ ਹੈ, ਹਰਿਆਣੇ ਦੀ ਧਰਤੀ ਤੋਂ ਆਈ ਹੈ। ਲਓ ਸਾਹਮਣੇ ਨੀਰਜ ਕਬੱਡੀ ਪਾ ਰਹੀ ਹੈ ਖੇਡਦੇ ਮੈਦਾਨ ਵਿੱਚ। ਲਓ ਦੂਸਰੇ ਪਾਸੇ ਪੰਜਾਬ ਦੀ ਟੀਮ ਦੀ ਖਿਡਾਰਨ ਇਸ ਵੇਲੇ ਜੱਫਾ ਲਾਉਣ ਦੀ ਕਰਦੀ ਹੋਈ ਕੋਸ਼ਿਸ਼ ਖੇਡਦੇ ਮੈਦਾਨ ਵਿੱਚ। ਲਓ ਲੱਗਦਾ ਪਿਆ ਜ਼ੋਰ ਖੇਡਦੇ ਮੈਦਾਨ ਵਿੱਚ, ਨੰਬਰ ਕਹਿੰਦੇ ਜਾਫੀਆਂ ਦੇ ਖਾਤੇ, ਨੰਬਰ ਕਹਿੰਦੇ ਪੰਜਾਬ ਦੀ ਟੀਮ ਦੇ ਖਾਤੇ। ਵੱਡਾ ਮਲ, ਵੱਡਾ ਮਲ ਮੇਰੇ ਮਿੱਤਰੋ, ਕਿਸੇ ਜਾਣ ਪਛਾਣ ਦਾ ਮਥਾਜ ਨਹੀਂ, ਪੰਮਾ ਭਲਵਾਨ ਡੇਰੇ ਬਾਬੇ ਨਾਨਕ ਵਾਲਾ। ਕਿਸੇ ਗੱਲੋਂ ਮੈਂ ਕਹਿਤਾ ਕਿ ਜਾਣ ਪਛਾਣ ਦਾ ਮਥਾਜ ਨਹੀਂ, ਐਡਾ ਨਾਮ ਹੈ ਬਾਬੇ ਨਾਨਕ ਨੇ, ਇੰਨਾ ਮਾਣ ਪੰਮੇ ਡੇਰੇ ਬਾਬੇ ਨਾਨਕ ਨੂੰ ਬਖਸ਼ਿਆ। ਕਿਉਂਕਿ ਤਲਵੰਡੀ ਦੀ ਧਰਤੀ ਤੇ ਇੱਕ ਵਾਰ ਪੰਮੇ ਦੇ ਘਰ ਦੇ ਪਿਛਲੀ ਸਾਈਡ ਤੇ ਮੈਚ ਹੋਏ ਤੇ ਪੰਮੇ ਦੇ ਘਰ ਗਏ ਸਾਂ, ਤੇ ਪੰਮੇ ਦੇ ਘਰ ਮੇਰੇ ਮਿੱਤਰੋ ਪਤਾ ਨਹੀਂ ਕਿੰਨੇ ਕੁ ਮੋਟਰਸਾਈਕਲ ਜਿਹੜੇ ਆ ਮਾਨ ਸਨਮਾਨ ਦੇ ਵਿੱਚ ਮਿਲੇ ਆ ਸੀ ਭਗਵਾਨ ਨੂੰ। ਪੰਮਾ ਡੇਰਾ ਬਾਬਾ ਨਾਨਕ ਉਸਤਾਦਾਂ ਦਾ ਵੀ ਉਸਤਾਦ ਹੈ, ਅੱਜ ਪਹੁੰਚਿਆ ਉਸ ਵੀਰ ਨੂੰ ਵੀ ਅਸੀਂ ਜੀ ਆਇਆਂ ਆਖਾਂਗੇ। ਪੰਮਾ ਭਲਵਾਨ ਡੇਰੇ ਬਾਬੇ ਨਾਨਕ ਵਾਲਾ ਸੁੱਖ ਬੱਬੇ ਹਾਲੀ ਵੱਡੇ ਮਲ ਅੱਜ ਮੇਰੇ ਮਿੱਤਰੋ ਮਾੜੀ ਬੁੱਚਿਆਂ ਦੀ ਧਰਤੀ ਤੇ ਪਹੁੰਚ ਰਿਹਾ। ਮਾਲਾ ਬੈਰੀਕੇਡ ਦਾ ਵੀ ਵੱਡਾ ਧੰਨਵਾਦ ਹੈ। ਇਹੋ ਜਿਹੀ ਗਰਾਊਂਡ ਜਦੋਂ ਮੇਰੇ ਮਿੱਤਰੋ ਨੈੱਟ ਦੇ ਉੱਤੇ ਯੂਟਿਊਬ ਦੇ ਉੱਤੇ ਲੋਕੀ ਮੈਚ ਤੱਕਦੇ ਆ ਤੇ ਸੋਚਾਂ ਦੇ ਵਿੱਚ ਪੈ ਜਾਂਦੇ ਆ ਕਿ ਐਡਾ ਜਗਾੜੀ ਬੰਦਾ ਕਿਹੜਾ ਆ ਗਿਆ। ਦੇਖੋ ਸੈਂਟਰ ਦੇ ਵਿੱਚ ਪਰਾਂਦੇ ਵੀ ਲਾ ਦਿੱਤੇ ਆ ਗਰਾਊਂਡ ਨੂੰ, ਐਨ ਪੂਰਾ ਸ਼ਿੰਗਾਰਿਆ। ਇਸ ਸ਼ਿੰਗਾਰ ਦੀ ਬਦੌਲਤ ਠੱਠਿਆਂ ਵਾਲਿਆ ਵੱਡਾ ਮਾਣ ਸਨਮਾਨ ਕਈ ਟੂਰਨਾਮੈਂਟਾਂ ਦੇ ਉੱਤੇ, ਕਈ ਕਬੱਡੀ ਦੀਆਂ ਕੱਪਾਂ ਦੇ ਉੱਤੇ ਤਰਸੇਮ ਸਿੰਘ ਮਾਲੇ ਦਾ ਹੋਇਆ, ਕਿਤੇ ਮੋਟਰਸਾਈਕਲ ਮਿਲੇ ਹੈ ਤੇ ਕਿਤੇ ਐਲਈਡੀਆਂ ਮਿਲੀਆਂ, ਕਿਤੇ ਸੋਨੇ ਦੀਆਂ ਮੁੰਦੀਆਂ ਤੇ ਕੈਂਠੇ ਮਿਲੇ ਆ। ਵੱਡਾ ਧੰਨਵਾਦ ਹੈ ਮਾਲਾ ਕਬੱਡੀ ਬੈਰੀਕੇਡ ਸੁਰ ਸਿੰਘ ਦੀ ਧਰਤੀ ਤੋਂ, ਬਾਬੇ ਵਿਧੀ ਚੰਦ ਛੀਨੇ ਦੀ ਧਰਤੀ ਤੋਂ ਖੇਡ ਕਬੱਡੀ ਦਾ ਵੱਡਾ ਨਾਮ। ਸੋ ਇੱਕ ਪਾਸੇ ਮਾਲਵਾ ਟੀਵੀ ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਅੱਜ ਦਾ ਖੇਡ ਮੇਲਾ, ਮਾੜੀ ਬੁੱਚਿਆਂ ਦਾ ਖੇਡ ਮੇਲਾ ਦੁਨੀਆ ਤੱਕ ਰਹੀ ਹੈ, ਲੋਕ ਤੱਕ ਰਹੇ ਆ ਤੇ ਵੱਡਾ ਸਤਿਕਾਰ ਵੱਡਾ ਮਾਣ ਮਾੜੀ ਬੁੱਚਿਆਂ ਨੂੰ ਮਿਲ ਰਿਹਾ ਹੈ, ਜਿੱਥੇ ਬਾਬਾ ਮਿੱਟ ਸਾਹਿਬ ਜੀ ਦੀ ਯਾਦ ਦੇ ਵਿੱਚ ਵੱਡਾ ਕਬੱਡੀ ਕੱਪ। ਹਾਂਜੀ, ਚੱਲਦੇ ਮੈਚ ਵਿੱਚੋਂ ਪੰਜਾਬ ਦੀ ਟੀਮ ਦੇ ਪੁਆਇੰਟ ਨੇ 20.5 10.5, ਪੰਜਾਬ ਦੇ ਪੁਆਇੰਟ ਨੇ 10.5 ਤੇ ਹਰਿਆਣੇ ਦੀ ਟੀਮ ਦੇ ਪੁਆਇੰਟ ਨੇ 14.5। ਹਰਿਆਣੇ ਦੀ ਟੀਮ ਅੱਗੇ ਜਾ ਰਹੀ ਹੈ ਔਰ ਬਹੁਤ ਬਹੁਤ ਧੰਨਵਾਦ ਹੈ ਸਾਰੇ ਇਹਨਾਂ ਪ੍ਰਬੰਧਕ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਅਜੇ ਵੀ ਕਰੋ ਉੱਥੇ ਲੰਗਰ ਛਕ ਰਹੀਆਂ, ਉਹਨਾਂ ਨੂੰ ਬੇਨਤੀ ਆ ਵੀ ਬੀਬੀਆਂ ਨੂੰ ਵੀ ਕੁਰਸੀਆਂ 'ਤੇ ਆ ਜਾਓ, ਚੂਰਮੇ ਦਾ ਲੰਗਰ ਪ੍ਰਸ਼ਾਦ ਵਰਤਾਇਆ ਜਾ ਰਿਹਾ, ਸਾਰੀਆਂ ਸੰਗਤਾਂ ਲੰਗਰ ਛਕੋ। ਆ ਬੱਚਿਆਂ ਨੂੰ ਹੁਣੇ ਹੀ ਇਹਨਾਂ ਨੂੰ ਵੀ ਫਰੂਟੀਆਂ ਦਾ ਲੰਗਰ ਹੀ ਲਾਉਣਾ, ਛਕਾਉਂਦੇ ਇਹਨਾਂ ਨੂੰ ਵੀ। ਬਾਕੀ ਸਾਰਿਆਂ ਨੂੰ ਸੰਗਤਾਂ ਨੂੰ ਬੇਨਤੀ ਆ ਵੀ ਮੇਲਾ ਪੂਰਾ ਭਰ ਗਿਆ, ਗਰਾਊਂਡ 'ਚ ਪਹੁੰਚੋ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰੇ ਦਰਸ਼ਕ ਵੀਰਾਂ ਦਾ, ਵਿਸ਼ੇਸ਼ ਤੌਰ 'ਤੇ ਧੰਨਵਾਦ ਕੀਤਾ ਜਾ ਰਿਹਾ। ਬਹੁਤ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ, ਪੰਜਾਬ ਤੇ ਦੂਸਰੇ ਪਾਸੇ ਕਹਿੰਦੇ ਹਰਿਆਣੇ ਦੀ ਟੀਮ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਕੰਮੀਆਂ, ਮਾਏ ਨੀਤੀਆਂ ਝਿੜਕਾਂ ਝਿੜਕਾਂ ਖਾਣ ਨੂੰ ਜੰਮੀਆਂ। ਲਓ ਅਗਲੀ ਕਬੱਡੀ ਪਾਉਣ ਵਾਸਤੇ ਸਿਮਰਨ ਆ ਗਈ ਮੇਰੇ ਮਿੱਤਰੋ। ਲਓ ਸਿਮਰਨ ਦੀ ਕਬੱਡੀ ਪੈ ਰਹੀ ਹੈ ਖੇਡਦੇ ਮੈਦਾਨ, ਸਿਮਰਨ ਦੀ ਕਬੱਡੀ ਆ ਮੇਰੇ ਮਿੱਤਰੋ। ਕੁੜੀਆਂ ਕਿਸੇ ਗੱਲੋਂ ਵੀ ਘੱਟ ਨਹੀਂ, ਕਿਉਂਕਿ ਪੀਲੂ ਨੇ ਮਿਰਜ਼ਾ ਲਿਖਿਆ ਸੀਗਾ, ਮਿਰਜ਼ੇ ਦਾ ਪਹਿਲਾ ਸ਼ਾਇਰ ਪੀਲੂ ਹੋਇਆ ਸੀ, ਜਿਹਨੇ ਪੀਲੂ ਦੀ ਸ਼ਾਇਰੀ ਨੇ ਸਭ ਤੋਂ ਮਾੜੀ ਗੱਲ ਕੀਤੀ ਸੀਗੀ ਕਿ ਭੱਠ ਰੰਨਾਂ ਦੀ ਦੋਸਤੀ ਖੁਰੀ ਜਿਨ੍ਹਾਂ ਦੀ ਮੱਤ, ਤੇ ਉਸ ਗੱਲ ਦੇ ਉੱਤੇ ਠੱਠਿਆਂ ਵਾਲਿਆ 2008 ਦੇ ਵਿੱਚ ਜਦੋਂ ਵਰਲਡ ਕੱਪ ਤੋਂ ਪਹਿਲਾਂ ਮੈਂ ਮੱਖਣ ਅਲੀ ਸਾਹਿਬ ਨੂੰ ਮਿਲਿਆ ਤੇ ਉਦੋਂ ਗੱਲ ਹੋਈ ਤੇ ਉਹਨਾਂ ਕਿਹਾ ਕਿ ਕੋਈ ਗੱਲ ਲਿਖਣੀ ਆ ਇਸ ਗੱਲ ਤੇ, ਫਿਰ ਲਿਖਿਆ ਸੀਗਾ ਕਿ ਸਾਇੰਸ ਦੀ ਬੁਲੰਦੀ
ਜਦੋਂ ਅੰਬਰਾਂ ਨੂੰ ਛੂ ਗਈ ਸਾਰੇ ਜੱਗ ਵਿੱਚ ਇਹ ਗੱਲ ਸਿੱਧ ਹੋ ਗਈ ਮਿਰਜ਼ੇ ਦੇ ਸ਼ਾਇਰਾ ਪੀਲੂ ਕਬਰਾਂ ਚ ਸੁੱਤਿਆ ਕੁੜੀਆਂ ਦੀ ਕਿਸੇ ਗੱਲੋਂ ਖਰੀ ਮਤ ਨਹੀਂ ਖੁਰੀ ਮਤ ਨਹੀਂ ਉਹ ਸਮੇਂ ਦਿਓ ਲੋਕੋ ਤੁਸੀਂ ਕਹਿ ਦਿਓ ਜਮਾਨੇ ਨੂੰ ਪੁੱਤਾਂ ਨਾਲੋਂ ਧੀਆਂ ਕਿਸੇ ਗੱਲੋਂ ਘੱਟ ਨਹੀਂ ਤੇ ਉਧਰ ਯਾਫੀ ਨੇ ਪੂਰੀ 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 ਕੋਸ਼ਿਸ਼ ਕੀਤੀ ਹੈ ਕਿਸੇ ਗੱਲੋਂ ਘੱਟ ਨਹੀਂ ਇਹ ਮਟਿਆਰਾਂ ਖੇਡ ਮੈਦਾਨ ਦੇ ਵਿੱਚ ਬੇਰ ਬੇਰ ਕੇ ਕਬੱਡੀਆਂ ਪਾਉਂਦੀਆਂ ਤੇ ਬੇਰ ਬੇਰ ਕੇ ਜੱਫੇ ਲਾਉਂਦੀਆਂ ਕਿਉਂਕਿ ਇਹ ਮਟਿਆਰਾਂ ਮੈਦਾਨਾਂ ਦੇ ਵਿੱਚ ਲੜਦੀਆਂ ਨੇ ਮਾਤਾ ਭਾਗੋ ਨੇ ਵੀ ਦੁਨੀਆਂ ਨੂੰ ਦੱਸਿਆ ਸੀਗੇ ਕੌਣ ਸੀ ਮਾਤਾ ਭਾਗੋ ਕੌਣ ਮਾਤਾ ਭਾਗੋ ਕਿਹਦਾ ਨਾਂ ਗੁਜਰੀ ਕੌਣ ਮਾਤਾ ਭਾਗੋ ਕਿਹਦਾ ਨਾਂ ਗੁਜਰੀ ਧੰਨ ਮਾਂ ਧੰਨ ਮਾਂ ਧੰਨ ਗੁਜਰੀ ਧੰਨ ਮਾਂ ਧੰਨ ਮਾਂ ਧੰਨ ਗੁਜਰੀ ਮਾਤਾ ਭਾਗੋ ਮਾਤਾ ਤ੍ਰਿਪਤਾ ਸਭ ਨਾਲੋਂ ਪਹਿਲੀ ਮਾਂ ਜਿਹਨੇ ਸਾਹਿਬੇ ਕਮਾਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਨਮ ਦਿੱਤਾ ਤੇ ਉਸ ਤੋਂ ਬਾਅਦ ਮਾਤਾ ਗੰਗਾ ਵਰਗੀਆਂ ਮਾਤਾ ਭਾਗੋ ਵਰਗੀਆਂ ਅਗਲੀ ਕਬੱਡੀ ਪਾਉਣ ਵਾਸਤੇ ਸਿਮਰਨ ਆ ਗਈ ਮੇਰੇ ਮਿੱਤਰੋ ਸਿਮਰਨ ਕਬੱਡੀ ਪਾ ਰਹੀ ਹੈ ਖੇਡ ਦੇ ਮੈਦਾਨ ਵਿੱਚ ਲਓ ਦੂਸਰੇ ਪਾਸੇ ਹਰਿਆਣੇ ਦੀ ਟੀਮ ਦੀਆਂ ਚਾਰ ਖਿਡਾਰਨਾਂ ਬਿਲਕੁਲ ਤਿਆਰ ਪਰ ਤਿਆਰ ਨੇ ਪਰ ਸਾਹਮਣੇ ਨੌਜਵਾਨ ਖਿਡਾਰਨ ਨੇ ਬੜੀ ਸੋਹਣੀ ਕੋਸ਼ਿਸ਼ ਕੀਤੀ ਹੈ ਜੱਫਾ ਲਾਉਣ ਦੀ ਇਹ ਹੈ ਕਹਿੰਦੇ ਮਾਹੀ ਲਓ ਮਾਹੀ ਜੱਫਾ ਲਾ ਰਹੀ ਹੈ ਖੇਡ ਦੇ ਮੈਦਾਨ ਵਿੱਚ ਮਾਹੀ ਦਾ ਜੱਫਾ ਹੋ ਗਿਆ ਅਗਲੀਆਂ ਟੀਮਾਂ ਸ੍ਰੀ ਗੁਰੂ ਬਾਬਾ ਦੀਪ ਸਿੰਘ ਕਬੱਡੀ ਕਲੱਬ ਸ਼ਿਕਾਰ ਮਾਛੀਆਂ ਵਰਸਜ ਬਾਬਾ ਨਾਮਦੇਵ ਕਬੱਡੀ ਕਲੱਬ ਕਮਾਨ ਸੁਖਚੈਨ ਸਿੰਘ ਰਿੰਕੂ ਪਟਵਾਰੀ ਜਿੱਥੇ ਆਵਾਜ਼ ਨੂੰ ਸੁਣਦਾ ਟੀਮ ਨੂੰ ਲੈ ਕੇ ਮੈਦਾਨ ਦੇ ਵਿੱਚ ਆਵਜੇ ਕਿਉਂਕਿ ਲੰਮੇ ਸਮੇਂ ਤੋਂ ਰਿੰਕੂ ਪਟਵਾਰੀ ਇਸ ਪਿੰਡ ਦੇ ਵਿੱਚ ਆਪਣੀ ਟੀਮ ਲੈ ਕੇ ਆਉਂਦਾ ਤੇ ਨਾਲ ਹੀ ਸ਼ਿਕਾਰ ਮਾਛੀਆਂ ਵਾਲੇ ਜਿੱਥੇ ਆਵਾਜ਼ ਸੁਣਦੇ ਆ ਸ਼ਿਕਾਰ ਮਾਛੀਆਂ ਵਾਲੇ ਸ਼ਿਕਾਰੀ ਜਾਫੀ ਨੇ ਵੱਡੇ ਮੱਲ ਨੇ ਸ਼ਿਕਾਰ ਮਾਛੀਆਂ ਦੇ ਸ਼ਿਕਾਰ ਮਾਛੀਆਂ ਵਾਲੇ ਜਿੱਥੇ ਆਵਾਜ਼ ਨੂੰ ਸੁਣਦੇ ਆ ਟੀਮ ਨੂੰ ਲੈ ਕੇ ਕਬੱਡੀ ਦੇ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ ਜਿੱਥੇ ਵੱਡਾ ਹੈ ਸਰਦਾਰ ਬਲਦੇਵ ਸਿੰਘ ਜੀ ਜੋ ਕਲੱਬ ਦੇ ਪ੍ਰਧਾਨ ਨੇ ਉੱਥੇ ਪ੍ਰਤਾਪ ਸਿੰਘ ਜੀ ਮੱਲੀ ਸਾਹਿਬ ਉਪ ਪ੍ਰਧਾਨ ਨੇ ਨਾਲ ਹੀ ਫੌਜਾ ਸਿੰਘ ਜੀ ਖਜਾਨਚੀ ਸਾਹਿਬ ਉੱਥੇ ਗੁਰਚਰਨ ਸਿੰਘ ਜੀ ਸੈਕਿੰਡ ਖਜਾਨਚੀ ਨੇ ਗੁਰਚਰਨ ਸਿੰਘ ਜੀ ਸੈਕਟਰੀ ਸਾਹਿਬ ਨੇ ਭੋਲਾ ਸਿੰਘ ਜੀ ਸੈਕਿੰਡ ਖਜਾਨਚੀ ਨੇ ਸਰਦਾਰ ਦਲਜੀਤ ਸਿੰਘ ਜੀ ਮੈਂਬਰ ਸਰਦਾਰ ਬਲਜੀਤ ਸਿੰਘ ਜੀ ਮੈਂਬਰ ਸਰਦਾਰ ਰਿਸ਼ਪਾਲ ਸਿੰਘ ਜੀ ਮੈਂਬਰ ਸਰਦਾਰ ਸਤਨਾਮ ਸਿੰਘ ਜੀ ਮੈਂਬਰ ਭਾਈਆ ਜੀ ਮੈਂਬਰ ਗੁਰਮੇਲ ਸਿੰਘ ਜੀ ਮੈਂਬਰ ਤੇ ਬਹੁਤ ਵੱਡਾ ਧੰਨਵਾਦ ਸਲੀਮ ਮਸੀਹ ਉਹ ਵੀ ਮੈਂਬਰ ਨੇ ਨਾਲ ਹੀ ਸਾਬੀ ਸਬਰ ਸਰਬਜੀਤ ਸਿੰਘ ਸਮਰ ਸਰਬਜੀਤ ਸਿੰਘ ਸਮਰਾ ਜੋ ਮੈਂਬਰ ਨੇ ਸਰਬਜੀਤ ਸਿੰਘ ਸਮਰਾ ਜੀ ਸਾਬੀ ਭਾਜੀ ਉਹਨਾਂ ਦਾ ਵੀ ਵੱਡਾ ਧੰਨਵਾਦ ਹੈ ਤੇ ਉਧਰ ਲੋਕਾਂ ਨੇ ਤਾੜੀਆਂ ਮਾਰ ਦਿੱਤੀਆਂ ਮੇਰੇ ਸਾਹਮਣੇ ਨੰਬਰ ਕਹਿੰਦੇ ਜਾਫੀਆਂ ਦੇ ਖਾਤੇ ਜੁੜਦਾ ਹੋਇਆ ਸ਼ਿਕਾਰ ਮਾਸੀਆਂ ਦੀ ਟੀਮ ਜਿਹੜੀ ਹੈ ਖੇਡ ਮੈਦਾਨ ਕੀ ਹੈ ਨੋਖੀ ਸਾਡਾ ਵੀਰ ਸ਼ਿਕਾਰ ਮਾਸੀਆਂ ਦੀ ਟੀਮ ਲੈ ਕੇ ਪੁੱਜ ਗਿਆ ਏ ਉਧਰ ਤੱਕ ਤਾਂ ਚਾਨਾ ਵੀ ਪੁੱਜ ਗਿਆ ਗੁਜਰਪੁਰੇ ਦੀ ਧਰਤੀ ਦਾ ਨਾਲ ਕਹਿੰਦੇ ਅੱਚੀ ਉਪਲਾਂ ਵਾਲਾ ਵੀ ਪੁੱਜ ਗਿਆ ਏ ਸ਼ਿਕਾਰ ਮਾਸੀਆਂ ਦੀ ਟੀਮ ਜਿਹੜੀ ਹੈ ਖੇਡ ਮੈਦਾਨ ਵਿੱਚ ਆ ਗਈ ਹੈ ਔਰ ਕਵਲ ਸ਼ਿਕਾਰ ਮਾਸੀਆਂ ਦੀ ਧਰਤੀ ਦਾ ਵੀ ਪੁੱਜ ਗਿਆ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਸ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੱਡੇ ਮੱਲ ਆ ਗਏ ਆ ਖੇਡ ਕਬੱਡੀ ਦੇ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਣਾ ਦੀ ਟੀਮ ਨੂੰ ਸਾਡੀ ਬੇਨਤੀ ਹੈ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਣ ਇਹ ਟੀਮ ਜਿਹੜੀ ਹੈ ਜਲਦੀ ਨਾਲ ਖੇਡ ਮੈਦਾਨ ਵਿੱਚ ਆ ਜਾਵੇ ਔਰ ਸਿਰੇ ਦਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ ਨੋਖੀ ਦੀ ਟੀਮ ਹੈ ਮੇਰੇ ਮਿੱਤਰੋ ਨੋਖੀ ਦੀ ਟੀਮ ਹੈ ਮੇਰੇ ਮਿੱਤਰੋ ਸ਼ਿਕਾਰ ਮਾਛੀਆਂ ਦੇ ਲਈ ਵੱਡੀ ਕਬੱਡੀ ਖੇਡੀ ਹੈ ਨੋਕੀ ਸ਼ਿਕਾਰ ਮਾਛੀਆਂ ਵਾਲੇ ਨੇ ਮੇਰੇ ਮਿੱਤਰੋ ਸਰਬਜੀਤ ਸਿੰਘ ਹੋਣਾ ਦੇ ਨਾਲ ਵੱਡਾ ਪਿਆਰ ਹੈ ਮਲੇਸ਼ੀਆ ਦੇ ਖੇਡ ਕਬੱਡੀ ਦੇ ਫੈਡਰੇਸ਼ਨ ਦੇ ਪ੍ਰਧਾਨ ਸਰਬਜੀਤ ਸਿੰਘ ਹੋਣਾ ਦੀ ਟੀਮ ਹੈ ਚੜ੍ਹਦੀ ਕਲਾ ਕਬੱਡੀ ਕਲੱਬ ਮਲੇਸ਼ੀਆ ਜੋ ਨੋਖੀ ਸ਼ਿਕਾਰ ਮਾਛੀਆਂ ਵਾਲਾ ਪੰਜਾਬ ਦੇ ਕੱਪਾਂ ਦੇ ਵਿੱਚ ਟੀਮ ਬਣਾਉਂਦਾ ਚੜ੍ਹਦੀ ਕਲਾ ਕਬੱਡੀ ਕਲੱਬ ਮਲੇਸ਼ੀਆ ਸ਼ਿਕਾਰ ਮਾਛੀਆਂ ਨਾਲ ਹੀ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਣ ਦੀ ਟੀਮ ਮੈਦਾਨ ਦੇ ਵਿੱਚ ਆ ਜਾਏ ਤੇ ਉਧਰ ਜੱਫਾ ਹੋ ਗਿਆ ਤੇ ਪੁਆਇੰਟ ਜਾਫੀ ਦਾ ਹੋ ਗਿਆ ਮੇਰੇ ਮਿੱਤਰੋ ਅਗਲੀ ਕਬੱਡੀ ਹਰਿਆਣੇ ਦੇ ਵੱਲੋਂ ਪੈ ਗਈ ਹੈ ਲਓ ਸਾਹਮਣੇ ਕੋਮਲ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਕੋਮਲ ਕਬੱਡੀ ਪਾ ਰਹੀ ਹੈ ਖੇਡ ਦੇ ਮੈਦਾਨ ਵਿੱਚ ਕਿ ਲੋਕੋ ਨਾ ਇਹ ਕਹਿਰ ਗੁਜ਼ਾਰੋ ਧੀਆਂ ਕੁੱਖ ਦੇ ਵਿੱਚ ਨਾ ਮਾਰੋ ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ
ਧੀਆਂ ਸਦਾ ਹੀ ਦੁੱਖ ਵੰਡਾਉਂਦੀਆਂ ਕਿਉਂਕਿ ਜੇ ਮਾਪੇ ਬਿਮਾਰ ਹੋ ਜਾਣ ਪਹਿਲਾਂ ਧੀ ਨੂੰ ਫੋਨ ਕਰਕੇ ਦੱਸਦੇ ਆ ਕਿ ਸਾਡੀ ਸਿਹਤ ਠੀਕ ਨਹੀਂ ਤੇ ਫਿਰ ਧੀ ਧੀ ਦੇ ਦਿਲ ਦੀ ਧੜਕਣ ਵੀ ਵੱਧ ਜਾਂਦੀ ਹੈ ਤੇ ਮੇਰੇ ਮਿੱਤਰੋ ਇੱਧਰ ਜਾਫੀ ਦਾ ਜੱਫਾ ਪੱਜੀ ਹੋਈ ਕੈਂਚੀ ਜਦੋਂ ਕੈਂਚੀ ਵਿੱਚ ਹੋਏ ਬੰਦਾ ਘੁੱਟਿਆ ਤੇ ਫਿਰ ਉਸ ਵੇਲੇ ਜਾਂਦਾ ਨਹੀਂ ਉਹ ਛੁੱਟਿਆ ਜੱਫਾ ਟੌਰ ਨਾ ਲੱਗੇ ਠੱਠ ਪੂਰੀ ਪੂਰੀ ਵੱਜੇ ਪੈਰ ਇੱਕ ਵੀ ਨਾ ਜਾਵੇ ਫਿਰ ਪੁੱਟਿਆ ਜਦੋਂ ਕੈਂਚੀ ਵਿੱਚ ਹੋਵੇ ਬੰਦਾ ਘੁੱਟਿਆ ਲਓ ਅਗਲੀ ਕਬੱਡੀ ਪਾਉਣ ਵਾਸਤੇ ਕੋਮਲ ਆ ਗਈ ਮੇਰੇ ਮਿੱਤਰੋ ਕੋਮਲ ਲਓ ਕੋਮਲ ਦੀ ਕਬੱਡੀ ਪੈਰੀ ਹੈ ਖੇਡ ਦੇ ਮੈਦਾਨ ਵਿੱਚ ਲਓ ਦੂਸਰੇ ਪਾਸੇ ਪੰਜਾਬ ਦੀ ਟੀਮ ਦੀ ਖਿਡਾਰਨ ਇਸ ਵੇਲੇ ਜੱਫਾ ਲਾਉਣ ਦੀ ਕਰਦੀ ਹੋਈ ਕੋਸ਼ਿਸ਼ ਪਰ ਸਾਹਮਣੇ ਤੱਕਦਾ ਕੋਮਲ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਘਰ ਤੇ ਜੋੜਦੀ ਹੋਈ ਲਓ ਅਗਲੀ ਕਬੱਡੀ ਪਾਉਣ ਵਾਸਤੇ ਆਰਤੀ ਆ ਗਈ ਮੇਰੇ ਮਿੱਤਰੋ ਆਰਤੀ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਵਿੱਚ ਕਿ ਕੁੱਖ ਵਿੱਚ ਧੀ ਧਰਤੀ ਵਿੱਚ ਪਾਣੀ ਜੇ ਨਾ ਸਾਂਭੇ ਤਾਂ ਖਤਮ ਕਹਾਣੀ ਜੇ ਨਾ ਸਾਂਭੇ ਤਾਂ ਖਤਮ ਕਹਾਣੀ ਲਓ ਸਾਹਮਣੇ ਆਰਤੀ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਖੇਡਦੇ ਮੈਦਾਨ ਵਿੱਚ ਲਓ ਦੂਸਰੇ ਪਾਸੇ ਕਹਿੰਦੇ ਮਾਹੀ ਹੈ ਲਓ ਸਾਹਮਣੇ ਬੀਨੂ ਇਹ ਹੈ ਕਹਿੰਦੇ ਹਰਿਆਣੇ ਵਾਲੀ ਬੀਨੂ ਲਾ ਤਕੜਾ ਜੱਫਾ ਤੇ ਬੱਲੇ ਬੱਲੇ ਕਰਵਾ ਗਈ ਹੈ ਉਧਰ ਅਗਲੀ ਕਬੱਡੀ ਪਾਉਣ ਵਾਸਤੇ ਕਹਿੰਦੇ ਖੇਡਦੇ ਮੈਦਾਨ ਵਿੱਚ ਰਾਜੂ ਆ ਗਈ ਮੇਰੇ ਮਿੱਤਰ ਰਾਜੂ ਦੀ ਕਬੱਡੀ ਹੈ ਰਾਜੂ ਦੀ ਰੇਡ ਹੈ ਚਾਰ ਮੁਟਿਆਰਾਂ ਪੰਜਾਬ ਦੀਆਂ ਫਲਾਰੀਆਂ ਬਾਵਾਂ ਚਾਰਾਂ ਦੇ ਉੱਤੇ ਧਾਵਾ ਬੋਲਿਆ ਕਿ ਧਾਵੀ ਧਾਵੇ ਬੋਲਦੇ ਜਾਫੀ ਲਾਉਣ ਜੱਫੇ ਉਹ ਵੱਜਦੀਆਂ ਕਿਤੇ ਵੱਜਦੇ ਨੇ ਧੱਫੇ ਵੱਜਦੀਆਂ ਧੌਲਾਂ ਕਿਤੇ ਵੱਜਦੇ ਨੇ ਧੱਫੇ ਵੱਡਾ ਧੰਨਵਾਦ ਹੈ ਜਿੰਨੇ ਵੀ ਦਰਸ਼ਕ ਵੀਰ ਸਾਡੇ ਖੇਡ ਮੇਲੇ ਦੇ ਵਿੱਚ ਪਹੁੰਚਿਆ ਜਿੰਨੀਆਂ ਵੀ ਮਾਵਾਂ ਜਿੰਨੀਆਂ ਵੀ ਬੱਚੀਆਂ ਜਿੰਨੀਆਂ ਵੀ ਭੈਣਾਂ ਪਹੁੰਚੀਆਂ ਸਾਰੀਆਂ ਦਾ ਧੰਨਵਾਦ ਤੇ ਮਾਵਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਕਿ ਪੰਜਾਬ ਦਾ ਇਤਿਹਾਸ ਕੀ ਹੈ ਮੇਰੇ ਮਿੱਤਰੋ ਸਿੱਧੂ ਮੂਸੇ ਵਾਲਾ ਦੱਸਣਾ ਛੱਡ ਦਿਓ ਆਰ ਨੇ ਤੇ ਛੱਡਣਾ ਦੱਸ ਦਿਓ ਇਹ ਦੱਸੋ ਕਿ ਸਾਹਿਬਜ਼ਾਦਾ ਜੀਤ ਸਿੰਘ ਕੌਣ ਸੀ ਸਾਹਿਬਜ਼ਾਦਾ ਜੁਝਾਰ ਸਿੰਘ ਕੌਣ ਸੀ ਜੋਰਾਵਰ ਸਿੰਘ ਕੌਣ ਸੀ ਫਤਿਹ ਸਿੰਘ ਕੌਣ ਸੀ ਕੌਣ ਸੀਗੀ ਮਾਤਾ ਗੁਜਰੀ ਕੌਣ ਸੀਗੀ ਮਾਤਾ ਭਾਗੋ ਕੌਣ ਸੀਗੀ ਬੇਬੇ ਨਾਨਕੀ ਕੌਣ ਸੀਗੀ ਮਾਤਾ ਸੁਲੱਖਣੀ ਤੇ ਉਧਰ ਹਰਿਆਣੇ ਵਾਲੇ ਦੀ ਕਬੱਡੀ ਪੰਜਾਬ ਵਾਲੀ ਜੱਫਾ ਲਾਉਣ ਦਾ ਯਤਨ ਕਰਦੀ ਆ ਹੰਦੇ ਕੋਲ ਦੇ ਪੈਣ ਰੇਡਰ ਦਾ ਹੋ ਗਿਆ ਮੇਰੇ ਮਿੱਤਰੋ ਨੰਬਰ ਕਹਿੰਦੇ ਧਾਵੀ ਦੇ ਖਾਤੇ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਵਾਸਤੇ ਆਰਤੀ ਆ ਗਈ ਮੇਰੇ ਮਿੱਤਰੋ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਪਰ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਦਰਸ਼ਕ ਵੀਰਾਂ ਦਾ ਇਲਾਕਾ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਪੁੱਜੀਆਂ ਨੇ ਲਓ ਅਗਲੀ ਕਬੱਡੀ ਪਾਉਣ ਵਾਸਤੇ ਆ ਗਈ ਕਹਿੰਦੇ ਕੋਮਲ ਲਓ ਕੋਮਲ ਦੀ ਕਬੱਡੀ ਪੈਰੀ ਹੈ ਖੇਡ ਦੇ ਮੈਦਾਨ ਵਿੱਚ ਮਾਲਾ ਬੈਰੀਕੇਡ ਸੁਰ ਸਿੰਘ ਮਾਲਾ ਵੀਰ ਵੀ ਕਹਿੰਦੇ ਗਰਾਊਂਡ ਨੂੰ ਇੱਕ ਪੈਲਸ ਦਾ ਰੂਪ ਦੇ ਦਿੰਦਾ ਏ ਇਹ ਹੈ ਕਹਿੰਦੇ ਮਾਲਾ ਬੈਰੀਕੇਡ ਸੁਰ ਸਿੰਘ ਵਾਲਾ ਸਾਡਾ ਵੀਰ ਬੈਰੀਕੇਡ ਵਾਲੇ ਭਰਾ ਦਾ ਵੀ ਧੰਨਵਾਦ ਹੈ ਕਿਤੇ ਕਹਿੰਦੇ ਕੈਂਠਿਆਂ ਦੇ ਨਾਲ ਕਿਤੇ ਸੋਨੇ ਦੀਆਂ ਮੁੰਦੀਆਂ ਦੇ ਨਾਲ ਕਿਤੇ ਐਲਈਡੀਆਂ ਦੇ ਨਾਲ ਕਿਤੇ ਮੋਟਰਸਾਈਕਲਾਂ ਦੇ ਨਾਲ ਮਾਲੇ ਬੈਰੀਕੇਡ ਵਾਲੇ ਵੀਰ ਦੇ ਮਾਣ ਸਨਮਾਨ ਹੋਏ ਹੈ ਬਹੁਤ ਬਹੁਤ ਧੰਨਵਾਦ ਹੈ ਲਓ ਸਾਹਮਣੇ ਕਬੱਡੀ ਸਿਮਰਨ ਲਓ ਸਿਮਰਨ ਦੀ ਕਬੱਡੀ ਪੈਰੀ ਹੈ ਖੇਡ ਸਿਮਰਨ ਦੀ ਰੇਡ ਹੈ ਤੇ ਦੂਏ ਪਾਸੇ ਹਰਿਆਣੇ ਵਾਲੀ ਪੂਰਾ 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 ਫੇਰ ਕੇ ਮੁਕਾਬਲਾ ਕਰਦੀ ਹੈ ਤੇ ਪੁਆਇੰਟ ਸਿਮਰਨ ਲੈ ਗਈ ਹੈ ਕਿਉਂਕਿ ਇੱਥੇ ਜੋਰਾਂ ਨੂੰ ਸਲਾਮਾਂ ਹੁੰਦੀਆਂ ਮੇਰੇ ਮਿੱਤਰੋ ਪੁਆਇੰਟ ਰੇਡਰ ਦਾ ਹੋ ਗਿਆ ਅਗਲੀ ਕਬੱਡੀ ਰਾਜੂ ਨੇ ਪਾ ਦਿੱਤੀ ਆ ਮੇਰੇ ਮਿੱਤਰੋ 11 ਨੰਬਰ ਦੀ ਕਿੱਟ ਦੇ ਵਿੱਚ ਹਰਿਆਣੇ ਦੇ ਵੱਲੋਂ ਅਗਲੀ ਕਬੱਡੀ ਪੈ ਗਈ ਆ ਪਹਿਲਾਂ ਰਾਜੂ ਆਉਂਦੀ ਸੀ ਤੇ ਹੁਣ ਦੂਜੀ ਆ ਗਈ ਹੈ ਇਹ 11 ਨੰਬਰ ਦੀ ਕਿੱਟ ਦੇ ਵਿੱਚ ਮਟਿਆਰ ਦੀ ਰੇਡ ਹੈ ਕੌਣ ਜੱਫਾ ਲਾਵੇਗਾ 8 ਨੰਬਰ ਦੀ ਕਿੱਟ ਦੇ ਵਿੱਚ ਪੰਜਾਬਣ ਜੱਫਾ ਲਾਉਣ ਦਾ ਯਤਨ ਕਰਦੀ ਆ ਹਰਿਆਣੇ ਦੀ ਛੋਰੀ ਨੂੰ ਤੇ ਪੁਆਇੰਟ ਜਾਫੀ ਦਾ ਹੋ ਗਿਆ ਮੇਰੇ ਮਿੱਤਰੋ ਵੱਡੇ ਮੱਲ ਅੱਜ ਮਾੜੀ ਬੁੱਚੀਆਂ ਦੀ ਧਰਤੀ ਤੇ ਮਾੜੀ ਪਨਵਾ ਮਾੜੀ ਟਾਂਡਾ ਵੱਡੇ ਪਿੰਡ ਨੇ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਵਸੇ ਹੋਏ ਸਾਰੇ ਨਗਰ ਜਿਹੜੇ ਮਾੜੀਆਂ ਦੇ ਵੱਜਦੇ ਆ ਉਧਰ ਖੇਡ ਕਬੱਡੀ ਦੀ ਅਗਲੀ ਰੇਡ 1 ਨੰਬਰ ਦੀ ਕਿੱਟ ਦੇ ਵਿੱਚ ਪੰਜਾਬ ਦੀ ਮਟਿਆਰ ਦੇ ਵੱਲੋਂ ਲਓ ਸਾਹਮਣੇ ਆਰਤੀ ਹੈ ਕਹਿੰਦੇ ਨੌਜਵਾਨ ਖਿਡਾਰਨ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਖੇਡਦੇ ਮੈਦਾਨ ਵਿੱਚ ਲਓ ਆਰਤੀ ਦੀ ਕਬੱਡੀ ਪੈ ਗਈ ਹੈ ਦੂਸਰੇ ਪਾਸੇ ਇਹ ਹੈ ਕਹਿੰਦੇ ਬੀਨੂ ਹਰਿਆਣੇ ਵਾਲੀ ਲਓ ਜੱਫਾ ਲਾਉਣ ਦੀ ਕਰਦੀ ਹੋਈ ਕੋਸ਼ਿਸ਼ ਪਰ ਸਾਹਮਣੇ ਆਰਤੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜਦੀ ਹੋਈ
शेरा ठठे वाला साडा वीर कमेंटर वीर भी साडा वीर पुजा है बार बार धन्यवाद है वीर की थोड़ी सेहत खराब है उस वीर का भी धन्यवाद है शेरा ठठे वाला विशेष तौर पर धन्यवाद किया जा रहा है। लो अगली कबड्डी राजू आ गई मेरे मित्रों लो राजू की कबड्डी पैरी है खेड के मैदान के चरखा कत्तना बेशक नहीं ट्रक चलाउन कुड़ियां नंबर लैके स्कूलां ते कालजां चो मां बाप दा नाम चमकाउन कुड़ियां मुंडिया तो घट है नी ढोल वजे ता भंगड़े पाउन कुड़ियां पर मक्खन बराड़ दी मालण गल को ओ किते सस नू जफे ना लाउन कुड़ियां किते सस नू जफे ना लाउन कुड़ियां क्योंकि ससां दा ते नौआं दा प्यार भी बड़ा गूढ़ा ते लड़ाई भी बड़ी गूड़ी हुंदी है। उधर खेड कबड्डी दी रेड दो नंबर दी किट दे विच सिमरन ने पा दित्ती है सिमरन दी कबड्डी दे उत्ते हरियाणे वाली जफा लाउण दा यतन करदी है माता भागो कबड्डी क्लब जगतपुर जट्टां दी टीम है एक पासे ते एक पासे हरियाणे दी टीम है पॉइंट रेडर दा हो गया मेरे मित्रों। अगली कबड्डी 18 नंबर दी किट दे विच हरियाणे दी मटियार अगली रेड पाउण दा यतन करदी है चुम्मिया धरती मां नू लगाई आ हाथ ते कली टच विखाउण दे लई चार जाफियां दी अडार है एक पासे मेरे मित्र चढ़दी कला कबड्डी क्लब मलेशिया दी टीम मैदान दे विच आ गई है बाबा नामदेव कबड्डी क्लब घुमाणा दी टीम नू बेनती है कि जिथे भी टीम आवाज सुनदी है जल्दी तो जल्दी खेड दे मैदान विच रिपोर्ट कर जाए ते इधर जंगू होना ने भी धरती मां नूं मत्था टेक दिता संतवां वाला जंगू मेरे मित्रों चौड़िया वाला काका बाबा नामदेव कबड्डी क्लब टीम भी पहुंच गई है खेड़ दे मैदान दे विच माला बैरीकेड का भी बड़ा धन्नवाद है एन जिदा मेरे मित्रों विआह दे उत्ते दुल्हन नूं सजाईदा एदा अज खेड मैदान सजाया है माला बैरीकेड सुर सिंह तरसेम सिंह माले का भी बड़ा धन्नवाद है एक पासे शेरा ठठियां वाला जिस वीर की सेहत अज थोड़ी खराब है सो जिदे जरिए वीर ने फोन किया ते दास ने ते हाजरी भरी है सो शेरे ठठे का भी बाद है कुछ सेहत खराब दे करके अज माइक दे उत्ते घट नजरी आ रहा मेरे मित्रों शेरा कहिंदा कि कल ज्यादा जोर लग गया सी ते अज खजाले वाले तू जोर लगा दे सो शेरे ठठे का भी बड़ा धन्नवाद है। आओ अगला मैच बाबा नामदेव कबड्डी क्लब घुमाण वर्सिज चढ़ती कला कबड्डी क्लब मलेशिया शिकार मचेगा अगली कबड्डी ते गल करेगा झलाड़ी वाला पर झलाड़ी वाला गल्लां होर कर रहा है ते उधर टच मार के मटियार अडार हो गई है ते पॉइंट रेडर दा हो गया ते नाल ही हाथ मिला लिया मटियारां ने ते मैच समाप्त हो गया मेरे मित्रों। पंजाब ते हरियाणा की नंबर ने माता भागो कबड्डी क्लब जगतपुर जट्टां पंजाब 22.5 नंबर ने ते हरियाणे दे 29.5 नंबर ने हरियाणे दी टीम चलदे होए मैच दे विचों जित गई है सो मेरे मित्रों ये सारियां मटियारां